गुड मॉर्निंग फ्रेंड्स, माय नेम इज सुनील रतन। अपनी जिस तरह की मास्टर कैडर दी क्लासेस चल रही हैं ने, आज तुहाडे सामने मास्टर कैडर दी क्लास 13 लेके आए हैं। आज अपना टॉपिक है कॉम्प्लेक्स नंबर। कॉम्प्लेक्स नंबर की हुंदा, की इहदी प्रॉपर्टीज हुंदियां ने, की इहदे शॉर्टकट ने, वो आपां करांगे ते कोशिश करांगे इहदियां भी 3-4 वीडियोस बनाइए। ते फस्ट वीडियो है जिहड़ी अज वो स्टार्ट करन लगे हैं। सब तो पहली गल, क्योंकि इनू प्लस वन वालिया ने भी पढ़ना टॉपिक नू, ठीक है ना। कॉम्प्लैक्स नंबर पहली गल तो बनिया किदा, अपन लोड क्यों पे, ठीक है। अपा आई क्वेश्चन सी एक्स स्केयर प्लस वन, सपोज करो एक्स स्केयर माइनस वन इज इक्वल टू जीरो। टेंथ तक अपन इन सॉल्व करते एक्स स्केयर इज इक्वल टू वन, एक्स इज इक्वल टू प्लस माइनस वन, ठीक है जी, सॉल्व कर लेंगे। फिर एक इक्वेशन ये बनती सी अपनी एक्स स्केयर प्लस वन इज इक्वल टू जीरो, एक्स स्केयर इज इक्वल टू माइनस वन, ठीक है जी। तो आप उत्थे लिखते सी स्केयर कैन नेवर बी नैगेटिव, ठीक है जी, आप वैल्यू लिखते सी। बट हुण की है, हुण स्केयर कैन नेवर बी नैगेटिव चक्या जाऊगा, हुण एक नवी टर्म बन गई। एक टर्म होंगी आ एओटा, एओटा स्केयर इज इक्वल टू माइनस वन होंगे, ठीक है जी। और अकॉर्डिंगली इतने की बन गया एक्स स्केयर इज इक्वल टू एओटा स्केयर, स्केयर ना स्केयर कैंसल, एक्स इज इक्वल टू प्लस माइनस एओटा, ठीक है जी। इस तरह आप इक्वेशन सॉल्व कर सकते हैं। हम जो गल करिए किसी कॉम्पलैक्स नंबर की, तो जैड इज इक्वल टू सपोज करो ए प्लस एओटा बी, ठीक है। इस तरह का कोई भी कॉम्पलैक्स नंबर होंदा इनू कॉम्पलैक्स नंबर कहांगे, ठीक है जी। ये कॉम्पलैक्स नंबर है जिदे विच जिहड़ा आ फस्ट पार्ट होंदा इनू रीयल पार्ट कहिंदे ने, ते जिहड़ा जिहदे नाल एओटा लग्या होंदा इनू इमेजिनरी पार्ट कहिंदे ने, ठीक है जी। जिहड़े ए ते बी होंदे ने ओह रीयल नंबर होंदे, ठीक है जी, ओके जी। हुण अगे की है, हुण अगे गल आ जांदी है भी इहनू रीप्रजेंट किदां करिए। देखो ये अपना, ये अपनी रीयल एक्सिस है, ये इमेजिनरी एक्सिस है, ठीक है। सपोज करो आ डिस्टेंस इत्थे तो इत्थे तक एक्स है, उधर तो उधर तक वाई है, ओरिजिन दे नाल एंगल बनता थीटा, एंड आ जिहड़ी वैल्यू आ दिस इज कॉल्ड आर, आर इज रेडियस, ठीक है। थीटा इज आर्गूमेंट, ठीक है जी, आर्गूमेंट। फिर आर्गूमेंट बारे पढ़ांगे किदां होंदा की होंदा। हुण जिहड़ा आ दिस इज कॉल्ड एक्स प्लस एओटा वाई, ये तुहाडा नंबर है, इस तरह रीप्रजेंट होंदा थीटा, आर इज रेडियस, रेडियस इहनू मॉडुलस भी कहिंदे हैं, ठीक है जी। नैक्सट देखते हैं, हाँ जी। देखो हुण एक टर्म होंदी आ मॉडुलस, मॉडुलस किस तरह फाइंड कर सकते हैं। जैड कोई नंबर दिता है 3 प्लस 4 ए ओटा, मॉडुलस की होगा जैड मॉड इज इक्वल टू स्केयर रूट रियल पार्ट का स्केयर ऑलवेज प्लस इमेजनरी पार्ट का स्केयर, मतलब कोफिशिएंट का स्केयर। 9 प्लस 16 दिस इज इक्वल टू अंडर 25 5, ये तुहाडा मॉडुलस आ गया। मॉडुलस की प्रॉपर्टी की होंदियां ने ये भी याद रखनिया ने, वैसे आप पढ़ांगे जैड वन जैड टू कले कले का पै सकता मॉड, जैड वन ओवर जैड टू नहीं लिख सकते, जैड वन जैड टू, ठीक है जी। बाकी जिमें जिमें यूज होगा उमें उमें पढ़ते जावे। मॉडुलस तो बाद अपनी एक टर्म आती है कंजुगेट। कंजुगेट की होंदा, मान लो कोई नंबर है जैड इज इक्वल टू 4 5 प्लस 3 एओटा, कंजुगेट वो सिंबल आ होंगे, ठीक है। कंजुगेट किस तरह करना होंगे, सिंपल काम है, एओटे दे अगे जो साइन है वो चेंज कर दो, वह कंजुगेट कहते, ठीक है जी। नैक्सट अपने को आ जाता मल्टीप्लीकेटिव इनवर्स। मल्टीप्लीकेटिव इनवर्स की होंगे, मान लो कोई नंबर जैड दिता हो 5 प्लस 3 एओटा,
ठीक है जी। एदा मल्टीप्लिकेटिव इनवर्स की होगा 1 ओवर z, ठीक है। इनू सॉल्व करना, सॉल्व करके जो आंदा हुंदा उनू a प्लस a उल्टा b फॉर्म कहंदे ने, ठीक है जी। ये आ जाऊगा 5 माइनस 3 उल्टा, नीचे 25 माइनस 9 इनटू a उल्टा स्क्वायर माइनस 1, 5 माइनस 3 a उल्टा ओवर 25 प्लस 9, दिस इज 34, तो अपना आंसर आ गया, ठीक है जी। एक और अगर अपन ये चीज आ जावे, मान लो मेनू एग्जाम दे विच मल्टीप्लिकेटिव इनवर्स कढ़ना आ गया, शॉर्टकट तरीके नाल मैं किदां कर सकदा मल्टीप्लिकेटिव इनवर्स शॉर्टकट, बट ओदी कंडीशन है जिस तरह z इज इक्वल टू 5 प्लस 3 a उल्टा a, ये a प्लस a उल्टा b दी फॉर्म च होना चाहिए, अदरवाइज थोनू ओदा ही करना पूगा। अगर तुहाडा क्वेश्चन a प्लस a उल्टा b दी फॉर्म च हैगा, ठीक है, ते तुसी करना मल्टीप्लिकेटिव इनवर्स फाइंड, देन मल्टीप्लिकेटिव इनवर्स की होगा, a वैल्यू तुहाडी a दी है, a b दी है, a दी वैल्यू फार्मूला हैगा a ओवर a स्क्वायर प्लस b स्क्वायर, ठीक है जी। सेंटर च रे माइनस ऑलवेज b इनटू a उल्टा ओवर a स्क्वायर प्लस b स्क्वायर, ठीक है जी। ये आ गया 5 ओवर 34 माइनस 3 a उल्टा ओवर 34, शॉर्टकट तरीके ना ਤੁਸੀਂ ਇਦਾਂ ਫਾਈਂਡ ਕਰ ਸਕਦੇ ਹੋ, ਬਟ ਕੰਡੀਸ਼ਨ ਕੀ ਹੈ, ਕੰਡੀਸ਼ਨ ਹੈ a plus a उल्टा b ਫਾਰਮ ਚ ਹੋਣਾ ਚਾਹੀਦਾ, ਠੀਕ ਹੈ ਜੀ। ਹੁਣ ਤੱਕ ਪਹਿਲਾਂ ਨੋਟ ਕਰੋ, ਹਾਂਜੀ ਦੇਖੋ ਨੈਕਸਟ ਹੈ ਆਪਣਾ ਪ੍ਰਿੰਸੀਪਲ ਆਰਗੂਮੈਂਟ, ਪ੍ਰਿੰਸੀਪਲ ਵੈਲਿਊ ਆਫ ਆਰਗੂਮੈਂਟ, ਜਨਰਲ ਵੈਲਿਊ ਆਫ ਆਰਗੂਮੈਂਟ, ਦੋਨਾਂ ਚ ਕੀ ਡਿਫਰੈਂਸ ਹੈ। ਪਹਿਲੀ ਗੱਲ ਤਾਂ ਦੇਖੋ ਆਪਣੇ ਕੋਲ ਸਪੋਜ਼ ਕਰੋ ਆ ਆਪਣਾ ਕੰਪਲੈਕਸ ਪਲੇਨ ਹੈ, ਠੀਕ ਹੈ, ਇਹਦੇ ਵਿੱਚ ਇੱਕ ਸਰਕਲ ਕੰਪਲੀਟ ਹੋਣ ਤੋਂ ਬਾਅਦ ਦੁਬਾਰਾ ਸਰਕਲ ਜਦੋਂ ਚੱਲਦਾ ਫੇਰ ਚੱਲਦਾ ਰਹਿੰਦਾ, ਮਤਲਬ ਇੱਕ ਸਰਕਲ ਕੰਪਲੀਟ ਹੋਣ ਤੇ 2 ਪਾਈ ਹੁੰਦਾ, ਠੀਕ ਹੈ, ਫੇਰ 2 ਪਾਈ, 4 ਪਾਈ, 6 ਪਾਈ, 8 ਪਾਈ, ਠੀਕ ਹੈ, ਕੋਈ ਰਿਸਟ੍ਰਿਕਸ਼ਨ ਨਹੀਂ ਹੁੰਦੀ, ਉਸ ਨੂੰ ਕਹਿੰਦੇ ਨੇ ਜਨਰਲ ਵੈਲਿਊ ਆਫ ਆਰਗੂਮੈਂਟ, ਠੀਕ ਹੈ ਜੀ। ਬਟ ਜਦੋਂ ਕੋਈ ਰਿਸਟ੍ਰਿਕਸ਼ਨ ਲੱਗ ਜਾਵੇ, ਆਪਣਾ ਏਰੀਆ ਦੱਸ ਦਵੇ ਆਪਾਂ ਨੂੰ, ਆਪਣੀ ਬਾਉਂਡਰੀ ਦੱਸ ਦਈਏ, ਤਾਂ ਉਹਨੂੰ ਕਹਿੰਦੇ ਨੇ ਪ੍ਰਿੰਸੀਪਲ ਵੈਲਿਊ, ਠੀਕ ਹੈ। ਪ੍ਰਿੰਸੀਪਲ ਵੈਲਿਊ ਦਾ ਜਿਹੜਾ ਦਾਇਰਾ ਹੈ, ਠੀਕ ਹੈ, ਜੋ ਇਹਦੀ ਲਿਮਿਟੇਸ਼ਨ ਆ ਉਹ ਹੈਗੀ ਮਾਈਨਸ ਪਾਈ ਟੂ ਲੈਸ ਦੈਨ ਇਕੁਅਲ ਟੂ ਪਾਈ। ਇੱਥੇ ਕੀ ਹੈ, ਜਨਰਲ ਦੇ ਵਿੱਚ ਕੀ ਹੁੰਦਾ, 2n ਪਾਈ ਪਲੱਸ ਥੀਟਾ, ਜਿਹੜਾ ਇਹ ਥੀਟਾ ਹੈ ਇਹੀ ਆਪਣਾ ਫਿਰ ਪ੍ਰਿੰਸੀਪਲ ਵੈਲਿਊ ਬਣ ਜਾਂਦਾ, ਠੀਕ ਹੈ ਜੀ। ਜਿਹੜਾ ਜਨਰਲ ਵੈਲਿਊ ਹੈ ਜਾਂ ਜਨਰਲ ਆਰਗੂਮੈਂਟ ਕਹਿੰਦੇ ਆ, ਇਹਨੂੰ ਆਪਾਂ ਸਮਾਲ arg ਨਾਲ ਲਿਖਦੇ ਹਾਂ, ਤੇ ਪ੍ਰਿੰਸੀਪਲ ਵੈਲਿਊ ਆਫ ਆਰਗੂਮੈਂਟ ਨੂੰ ਕੈਪੀਟਲ arg ਨਾਲ ਲਿਖਦੇ ਹਾਂ, ਠੀਕ ਹੈ ਜੀ। ਹੋਰ ਕੀ ਹੈ, ਫॉर ਅ ਕੰਪਲੈਕਸ ਨੰਬਰ देयर आर ਇਨਫਿਨਿਟ ਮੈਨੀ ਆਰਗੂਮੈਂਟਸ, ਬਟ ਪ੍ਰਿੰਸੀਪਲ ਆਰਗੂਮੈਂਟ ਇੱਕੋ ਹੁੰਦਾ ਉਸ ਕੰਪਲੈਕਸ ਨੰਬਰ ਦਾ, ਠੀਕ ਹੈ। ਆਰਗੂਮੈਂਟ ਆਫ ਅ ਕੰਪਲੈਕਸ ਨੰਬਰ 0 ਦਾ ਆਰਗੂਮੈਂਟ ਨਾਟ ਡਿਫਾਈਨਡ ਹੁੰਦਾ, ਠੀਕ ਹੈ ਜੀ। ਅੱਗੇ ਕਰਦੇ ਹਾਂ ਹੁਣ, ਹਾਂਜੀ ਨੈਕਸਟ ਆਪਣਾ ਇੱਕ ਰਿਜ਼ਲਟ, ਠੀਕ ਹੈ ਜੀ। ਇਹ ਜ਼ਰੂਰੀ ਯਾਦ ਰੱਖਣਾ, ਇਹ ਕਿਸੇ ਵੀ ਐਗਜ਼ਾਮ ਦੇ ਵਿੱਚ, ਟੈਟ ਦੇ ਵਿੱਚ, ਮਾਸਟਰ ਕੈਡਰ ਕਿਤੇ ਵੀ, ਐਨਡੀਏ ਕਿਤੇ ਵੀ ਪੁੱਛਿਆ ਜਾ ਸਕਦਾ। ਇਹ ਰਿਲੇਸ਼ਨ n ਇਜ਼ ਸਬਸੈਟ ਆਫ z, ਸਬਸੈਟ ਆਫ q, ਸਬਸੈਟ ਆਫ r, ਸਬਸੈਟ ਆਫ c, c ਇਜ਼ ਕੰਪਲੈਕਸ ਨੰਬਰ। ਹੁਣ ਸੈਕਿੰਡ ਜਿਹੜਾ ਇਹ ਬਹੁਤ ਇੰਪੋਰਟੈਂਟ ਰਿਜ਼ਲਟ ਹੈ, ਇਹ ਐਗਜ਼ਾਮ ਦੇ ਵਿੱਚ ਕੁਐਸਚਨ ਕਿਦਾਂ ਆਉਂਦੇ ਉਹ ਵੀ ਦੱਸੂਗਾ ਤੁਹਾਨੂੰ। ਸਮ ਆਫ 4 ਕੰਜ਼ੈਕਟਿਵ ਪਾਵਰਸ ਆਫ a ਉਲਟਾ ਇਜ਼ ਇਕੁਅਲ ਟੂ 0, ਠੀਕ ਹੈ। ਕਿਸ ਤਰ੍ਹਾਂ, ਮੰਨ ਲਓ ਐਗਜ਼ਾਮ ਦੇ ਵਿੱਚ ਆ ਕੁਐਸਚਨ ਆ ਗਿਆ, a ਉਲਟਾ ਰੇਜ਼ ਪਾਵਰ 25 6 7 8। ਆਪਣਾ ਮੈਥਡ ਕੀ ਆ ਸੱਚ ਸੋਲਵ ਕਰਨ ਦਾ, ਆਪਾਂ ਇਹਨੂੰ ਕਰਾਂਗੇ a ਉਲਟਾ ਸਕੁਅਰ ਦੀ ਪਾਵਰ 24 12 ਇਨਟੂ a ਉਲਟਾ ਸਕੁਅਰ ਦੀ ਪਾਵਰ 13 ਇਦਾਂ, ਠੀਕ ਹੈ। ਬਟ ਅਗਰ ਆਪਾਂ ਨੂੰ ਰਿਜ਼ਲਟ ਆਂਦਾ ਤਾਂ ਬੜੇ ਈਜ਼ੀ ਤਰੀਕੇ ਨਾਲ ਕਰ ਸਕਦੇ ਹਾਂ। ਰਿਜ਼ਲਟ ਕੀ ਹੈ, ਸਿਰਫ ਚੈੱਕ ਕਰਨਾ ਕਿਆ a ਉਲਟਾ ਦੀ ਜਿਹੜੀ ਪਾਵਰ ਆ ਉਹ ਕੰਜ਼ੈਕਟਿਵ ਹੈ, 4 ਕੰਜ਼ੈਕਟਿਵ ਪਾਵਰਸ ਨੇ, 24 6 7 8 ਕੰਜ਼ੈਕਟਿਵ ਆ ਤਾਂ ਆਨਸਰ 0, ਸਿੰਪਲ ਕੰਮ। ਸੇਮ ਇਧਰ 4 5 6 7 ਕੰਜ਼ੈਕਟਿਵ ਹੈ, 0 ਆਨਸਰ ਖਤਮ। ਹੁਣ ਦੇਖੋ ਇੱਥੇ ਕੀ ਹੈ, 1 ਨਾ ਪਹਿਲਾਂ a ਉਲਟਾ ਸਕੁਅਰ, a ਉਲਟਾ ਦੀ 3, a ਉਲਟਾ ਦੀ 4, 4 ਪਾਵਰਸ ਹੈ, ਇਹ ਤਾਂ 0 ਹੋ ਗਿਆ। 1000 ਤੱਕ ਚੈੱਕ ਕਰਨ ਨੂੰ ਕਿਹਾ ਹੋਇਆ, ਸਾਰੀਆਂ ਵੈਲਿਊ ਨਹੀਂ ਚੈੱਕ ਕਰ ਸਕਦਾ ਮੈਂ, 1000 ਨੂੰ ਮੈਂ 4 ਨਾਲ ਡਿਵਾਈਡ ਕਰਕੇ ਦੇਖੂੰਗਾ, ਆਪਣਾ ਇਹ 250 ਟਰਮਸ ਬਣਦੀ ਹੈ।
ਇਹਦਾ ਮਤਲਬ ਆਪਣੇ ਕੋਲ 250 4 4 ਦੇ ਪੇਅਰ ਬਣਦੇ ਪੇਅਰ ਕਹਿੰਦੇ ਗਰੁੱਪ ਬਣਦੇ ਆ 4 4 ਦੇ ਤੇ ਇੱਕ ਗਰੁੱਪ ਦੀ ਵੈਲਿਊ ਹੈਗੀ 0 250 ਗਰੁੱਪ ਦੀ ਵੀ ਵੈਲਿਊ ਕਿੰਨੀ ਹੋ ਜਾਊਗੀ 0 ਇਹ ਆਪਣਾ ਆਨਸਰ ਹੈ ਨੈਕਸਟ ਕੁਐਸਚਨ ਦੇਖਦੇ ਆ ਹਾਂਜੀ ਨੈਕਸਟ ਕੁਐਸਚਨ ਹੈ ਦੇਖੋ 1 plus a ota raise power 8 1 minus a ota raise power 8 1 plus a ota raise power 10 plus 1 minus a ota raise power 10 ਠੀਕ ਹੈ ਇਦਾਂ ਦਾ ਕੋਈ ਕੁਐਸਚਨ ਆ ਗਿਆ ਤੁਸੀਂ ਕਿੱਦਾਂ ਕਰ ਸਕਦੇ ਹੋ ਇਹਦੇ ਲਈ ਟ੍ਰਿਕ ਕੀ ਹੈ ਤੁਸੀਂ ਕਰਨਾ ਕੀ ਹੈ ਟ੍ਰਿਕ ਹੈ 1 plus a ota raise power n this is equal to minus 4 raise power s 1 plus minus a ota raise power r ਹੁਣ s ਕੀ ਹੈ r ਕੀ ਹੈ ਉਹ ਦੇਖੋ ਜਿਸ ਤਰ੍ਹਾਂ ਇਹਦੇ ਵਿੱਚ ਦੇਖਦੇ ਆ ਪਹਿਲੀ ਗੱਲ ਤਾਂ n ਕਿੰਨਾ n ਹੈਗਾ 8 ਠੀਕ ਹੈ ਜੀ ਦੈਨ s ਕਿੰਨਾ ਆਊਗਾ ਜਿੰਨਾ n ਹੈ ਉਹਨੂੰ 4 ਨਾਲ ਡਿਵਾਈਡ ਕਰਨਾ ਕਿੰਨਾ ਆ ਗਿਆ ਕੱਟ ਕੇ ਪੂਰਾ ਕੱਟ ਰਿਹਾ ਤਾਂ s 2 ਆ ਗਿਆ ਰਿਮਾਈਂਡਰ ਕਿੰਨਾ ਆਊਗਾ ਉਹਦੇ ਰਿਮਾਈਂਡਰ 8 ਨੂੰ ਜਦੋਂ 4 ਨਾਲ ਡਿਵਾਈਡ ਕੀਤਾ 0 ਰਿਮਾਈਂਡਰ ਹੈ ਤਾਂ r ਦੀ ਵੈਲਿਊ 0 ਹੋ ਗਈ ਠੀਕ ਹੈ ਜੀ ਇਹਨੂੰ ਬਾਅਦ ਵਿੱਚ ਕਰਦੇ ਆ ਹੁਣ ਦੇਖੋ ਇਹ ਕੀ ਬਣਿਆ ਆਪਣਾ ਆਨਸਰ ਪਹਿਲੇ ਦਾ ਇਹਦਾ ਇਹ ਆ ਗਿਆ ਮਾਈਨਸ 4 ਰੇਜ਼ ਪਾਵਰ ਹਾਂਜੀ s s ਕਿੰਨਾ 2 ਪੂਰੇ ਕਾਹਦਾ ਸਾਈਨ ਆ ਪਲੱਸ ਦਾ ਤਾਂ ਲਿਖਾਂਗੇ 1 ਪਲੱਸ a ਓਟਾ ਰੇਜ਼ ਪਾਵਰ r r ਕਿੰਨਾ ਹੋ ਗਿਆ 0 ਫਿਰ ਪਲੱਸ ਦਾ ਸਾਈਨ ਫਿਰ ਇੱਥੇ ਇਹੀ ਫਾਰਮੂਲਾ ਮਾਈਨਸ 4 ਰੇਜ਼ ਪਾਵਰ ਕਿੰਨੀ ਹੋ ਗਈ ਜੀ s s ਕਿੰਨਾ 2 1 ਮਾਈਨਸ a ਓਟਾ ਰੇਜ਼ ਪਾਵਰ 0 ਠੀਕ ਹੈ ਜੀ ਮਾਈਨਸ 4 ਦਾ ਸਕੁਅਰ 16 ਸਮਥਿੰਗ ਪਾਵਰ 0 ਆਨਸਰ 1 ਫਿਰ 16 32 ਆਪਣਾ ਆਨਸਰ ਆ ਗਿਆ ਸਿਮਿਲਰਲੀ ਆਪਾਂ ਕਰਾਂਗੇ 1 ਪਲੱਸ a ਓਟਾ ਰੇਜ਼ ਪਾਵਰ 10 1 ਮਾਈਨਸ a ਓਟਾ ਰੇਜ਼ ਪਾਵਰ 10 ਠੀਕ ਹੈ ਜੀ n ਨੂੰ n ਹੈਗਾ 10 ਇਹਨੂੰ ਡਿਵਾਈਡ ਕੀਤਾ 4 ਨਾਲ ਤਾਂ ਜਦੋਂ ਆਪਾਂ ਇਹਨੂੰ ਡਿਵਾਈਡ ਕਰਾਂਗੇ 4 ਨਾਲ ਠੀਕ ਹੈ ਜੀ ਦੈਨ ਆਪਣਾ s ਕਿੰਨਾ ਆ ਗਿਆ s ਆ ਗਿਆ 2 ਐਂਡ ਰਿਮਾਈਂਡਰ ਵੀ 2 ਠੀਕ ਹੈ ਜੀ ਹੁਣ ਆਪਣਾ ਫਾਰਮੂਲਾ ਕੀ ਬਣਿਆ ਇਹ ਬਣ ਗਿਆ ਮਾਈਨਸ 4 ਰੇਜ਼ ਪਾਵਰ 2 1 ਪਲੱਸ a ਓਟਾ ਦਾ ਸਕੁਅਰ ਪਲੱਸ ਮਾਈਨਸ 4 ਦੀ ਪਾਵਰ 2 1 ਮਾਈਨਸ a ਓਟਾ ਦਾ ਸਕੁਅਰ ਠੀਕ ਹੈ ਜੀ ਹੁਣ 4 ਦਾ ਸਕੁਅਰ 16 ਕਾਮਨ ਕੱਢ ਲਿਆ ਇਹਦੇ ਫਾਰਮੂਲਾ ਲਗਾ ਦਾਂਗੇ 1 ਪਲੱਸ a ਓਟਾ ਸਕੁਅਰ ਪਲੱਸ 2 a ਓਟਾ 1 ਪਲੱਸ a ਓਟਾ ਸਕੁਅਰ ਮਾਈਨਸ 2 a ਓਟਾ ਇਹਦੇ ਨਾਲ ਕੈਨਸਲ ਹੋ ਜਾਊਗਾ a ਓਟਾ ਸਕੁਅਰ ਮਾਈਨਸ 1 ਹੁੰਦਾ ਇਹ ਇਹਦੇ ਨਾਲ ਕੈਨਸਲ ਹੋ ਜਾਊਗਾ ਇਹਦੇ ਨਾਲ ਕੈਨਸਲ ਹੋ ਜਾਊ ਸਾਰਾ ਆਨਸਰ 0 ਠੀਕ ਹੈ ਜੀ ਨੈਕਸਟ ਟ੍ਰਿਕ ਦੇਖਦੇ ਆਪਾਂ ਅੱਗੇ ਹਾਂਜੀ ਨੈਕਸਟ ਹੈ ਆਪਣਾ ਸਕੁਅਰ ਰੂਟ ਆਫ ਅ ਨੰਬਰ ਆਪਣਾ ਮੈਥਡ ਕੀ ਹੁੰਦਾ ਸੀ ਆਪਾਂ ਇਦਾਂ ਕਰਦੇ ਸੀਗੇ ਕੋਈ ਵੀ ਨੰਬਰ ਦਾ ਸਕੁਅਰ ਰੂਟ ਕੱਢਦੇ ਆ ਤਾਂ a + a ਓਟਾ b ਫਾਰਮ ਲਿਖਦੇ ਆ ਠੀਕ ਹੈ ਨਾ ਆਪਾਂ ਨੂੰ ਪਤਾ ਸਕੁਅਰ ਰੂਟ ਇਦਾਂ ਨਿਕਲਦਾ ਠੀਕ ਹੈ ਸਕੁਅਰਿੰਗ ਕਰ ਦਿੰਦੇ ਸੀਗੇ a ਸਕੁਅਰ - b ਸਕੁਅਰ + 2 ab a ਓਟਾ ਫਿਰ ਰੀਅਲ ਤੇ ਇਮੇਜਿਨਰੀ ਰੱਖਦੇ ਸੀਗੇ ਉਦਾਂ ਕੱਢਦੇ ਸੀ ਬਹੁਤ ਲੰਗਾ ਕੋਈ ਫਾਇਦਾ ਨਹੀਂ ਕਰਦਾ ਕਰਨਾ ਕਿਦਾਂ ਸਿਰਫ ਆਪਸ਼ਨ ਪਹਿਲੀ ਗੱਲ ਤਾਂ ਇਹ ਦੇਖਣੀ ਵੀ ਆਪਸ਼ਨ ਡਿਫਰੈਂਟ ਹੈ ਡਿਫਰੈਂਟ ਹੈ ਕਿਤੇ ਪਲੱਸ ਮਾਈਨਸ ਦਾ ਸਾਈਨ ਤਾਂ ਨਹੀਂ ਜਿੱਦਾਂ ਵੀ ਉਹ ਸੈਕਿੰਡ ਕੁਐਸਚਨ ਜੋ ਦੇਖਦੇ ਤੁਸੀਂ ਆਪਸ਼ਨ ਦਾ ਸਕੁਅਰ ਕਰਕੇ ਦੇਖ ਲਓ ਕੁਝ ਨਹੀਂ ਕਰਨਾ ਆਪਸ਼ਨ ਦਾ ਸਕੁਅਰ ਕਰਕੇ ਦੇਖੋ 3 ਦਾ √3 ਦਾ ਸਕੁਅਰ 3 a ਓਟਾ ਸਕੁਅਰ - 1 + 2 √3 a ਓਟਾ ਦੇਖੋ ਨਹੀਂ ਬਣਿਆ ਨਾ ਉਹ ਨੰਬਰ ਇਹਦਾ ਸਕੁਅਰ ਕਰਦੇ ਆ 4 a ਓਟਾ ਸਕੁਅਰ - 1 ਹੁੰਦਾ - 4 a ਓਟਾ 3 - 4 a ਓਟਾ ਨਹੀਂ ਬਣਿਆ ਇਹਦਾ ਸਕੁਅਰ ਕਰਾਂਗੇ 4 - 1 + 4 a ਓਟਾ 3 + 4 a ਮਤਲਬ ਕੀ ਹੈ ਵੀ ਕਿਸੇ ਵੀ ਰਕਮ ਦਾ ਸਕੁਅਰ ਕਰੋ ਦੇਖੋ ਉਹ ਨੰਬਰ ਬਣਦਾ ਦੁਬਾਰਾ ਤਾਂ ਉਹੀ ਆਪਣਾ ਆਨਸਰ ਹੈ ਠੀਕ ਹੈ ਜੀ ਤਾਂ ਸੀ ਆਨਸਰ ਹੁਣ ਇੱਧਰ ਕੀ ਹੈ ਇਹੋ ਜਿਹੇ ਕੁਐਸਚਨ ਦੇ ਵਿੱਚ ਜਿੱਥੋਂ ਇਹ ਜਿਵੇਂ ਸਾਰੀਆਂ ਵੈਲਿਊ ਸੇਮ ਸੇਮ ਨਹੀਂ ਹਨ ਠੀਕ ਹੈ ਨਾ ਜਦੋਂ ਤੁਸੀਂ ਵੈਲਿਊ ਪੁੱਟ ਕਰੋਗੇ ਇਹਦੇ ਵਿੱਚ ਇਹਦਾ ਸਕੁਅਰ ਕਰੋਗੇ ਇਹਦਾ ਸਕੁਅਰ ਆਊਗਾ 3 ਦਾ ਸਕੁਅਰ 9 minus 16 minus 24 a ਓਟਾ ਇਹ ਬਣ ਗਿਆ minus 7 minus 24 a ਓਟਾ ਬੱਚੇ ਗਲਤੀ ਕੀ ਕਰਨਗੇ ਬੱਚੇ ਬੀ ਟਿਕ ਮਾਰ ਦੇਣਗੇ ਗੱਲ ਗਲਤ ਠੀਕ ਹੈ ਤੁਸੀਂ ਕਰਨਾ ਕੀ ਹੈ ਤੁਸੀਂ ਇਹਦੇ ਨਾਲ ਦਾ ਹੀ ਕੁਐਸਚਨ ਦੇ ਵਿੱਚ ਕਿਤੇ ਜੇ ਪਲੱਸ ਮਾਈਨਸ ਪਾਇਆ ਪਿਆ ਆ ਪਾਇਆ ਹੈ ਨਾ ਇਟ ਮੀਨਸ ਇਹੀ ਆਨਸਰ ਠੀਕ ਹੈ ਜੀ ਨੈਕਸਟ ਫੇਰ ਇੱਧਰ ਦੇਖੋ 3 plus 2 a ਓਟਾ ਕਈ ਵਾਰ ਠੀਕ ਹੈ ਬੱਚਿਆਂ ਨੂੰ ਧੋਖਾ ਦੇਣ ਲਈ ਵੀ ਕਰ ਦਿੰਦੇ ਨੇ ਠੀਕ ਹੈ ਨਾ ਹੋਵੇ ਆਪਸ਼ਨ ਦੇ ਵਿੱਚ ਠੀਕ ਹੈ ਪਹਿਲਾਂ ਤੁਸੀਂ ਚੈੱਕ ਕਰ ਲਓ ਵੀ 3 + 2 a ਓਟਾ ਬਣਦਾ ਹੈ ਇਹ ਨੰਬਰ ਠੀਕ ਹੈ 3 ਦਾ ਸਕੁਅਰ 9 - 4 + 12 a ਓਟਾ
5 प्लस 12 बेटा बन रहा ना, इट मींस प्लस माइनस वाला आंसर हो। ठीक है जी, आज दे लिए इतना ही सीगा, नेक्स्ट क्लास 14 लेके जल्दी आवांगे। ठीक है जी, कॉम्प्लेक्स नंबर बहुत इंपॉर्टेंट टॉपिक है। ठीक है, तो एक वीडियो वो बनावेंगे सैट थ्योरी के, जो क्वेश्चन आए थे एग्जाम के सॉल्व करांगे। तो आज लिए इतना ही, वीडियो वधिया लगी हो प्लीज़ चैनल सब्सक्राइब करो, वीडियो लाइक करो। ओके बाय, थैंक यू।